ਹੈਗਾ ਜੀ ਆਪਣਾ ਜੀ ਵੀ ਪੰਜਾਬ ਤੇ ਹਰਿਆਣਾ ਦੇ ਆਪਣੇ ਜਿਹੜੇ ਕਿਸਾਨ ਹੈਗੇ ਉਹਨੂੰ ਸਬਸਿਡੀ ਤੇ ਵੀ ਲੈ ਸਕਦੇ ਆ ਜੀ ਵੀਰੋ ਬਾਈ ਜੀ ਕਹਿ ਰਹੇ ਵੀ ਆਪਣਾ ਪੰਜਾਬ ਦੇ ਕਿਸਾਨ ਵੀ ਤੇ ਹਰਿਆਣੇ ਦੇ ਕਿਸਾਨ ਵੀ ਤੇ ਤੁਸੀਂ ਇਹ ਜਿਹੜੇ MB ਬਲੌਕ ਸਾਰੇ ਆਪਣੇ ਇੰਪਲੀਮੈਂਟ ਤੇ ਹਾਂਜੀ ਸਤਿ ਸ਼੍ਰੀ ਅਕਾਲ ਜੀ ਮੈਂ ਬਲਜਿੰਦਰ ਸਿੰਘ ਸਵਾਗਤ ਕਰਦਾ ਅੱਜ ਦੀ ਇਸ ਵੀਡੀਓ ਦੇ ਵਿੱਚ ਤੇ ਮੈਂ ਅੱਜ ਪਹੁੰਚਿਆ ਫੀਲਡ ਸ਼ਕਤੀ ਇੰਪਲੀਮੈਂਟਸ ਜਿਹੜੇ ਕਿ ਭੁੱਲਰਵਾਲਾ ਪਿੰਡ ਆ ਸ੍ਰੀ ਮੁਕਤਸਰ ਸਾਹਿਬ ਅਤੇ ਬਾਈ ਜੀ ਆਪਾਂ ਨੂੰ ਜਾਣਕਾਰੀ ਦੇਣਗੇ ਬਾਈ ਜੀ ਸਵਾਗਤ ਹੈ ਤੁਹਾਡਾ ਸਾਡੇ ਇਸ ਚੈਨਲ 'ਤੇ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਵੀਰ ਯੂਟਿਊਬ 'ਤੇ ਦੇਖ ਰਹੇ ਅਤੇ ਫੇਸਬੁੱਕ 'ਤੇ ਜ਼ਰੂਰ ਫੋਲੋ ਕਰ ਲਓ ਆਪਣੇ ਚੈਨਲ ਨੂੰ ਅਤੇ ਬਾਕੀ ਜਿਹੜਾ ਕਿ ਆਪਾਂ ਅੱਜ ਤੁਹਾਡੇ ਲਈ ਲੈ ਕੇ ਆਏ ਹਾਂਗੇ 3 MB ਪਲਾਓ ਆ ਇਹਦੇ ਬਾਰੇ ਵੀ ਆਪਾਂ ਨੂੰ ਬਾਈ ਜਾਣਕਾਰੀ ਦੇਣਗੇ ਅਤੇ ਬਾਈ ਆਪਾਂ ਕਰੀਏ ਸ਼ੁਰੂ ਫਿਰ ਆਪਾਂ ਜੀ ਜੀ ਹਾਂਜੀ ਇਹ ਹੈ ਜੀ ਆਪਣਾ ਰਿਵਰਸੀਬਲ MB ਪਲਾਓ 3 Bottom ਠੀਕ ਹੈ ਜੀ ਠੀਕ ਹੈ ਇਹਦੀ ਆਪਾਂ ਪਹਿਲਾਂ ਮੇਨ ਗੱਲ ਕਰੀਏ ਜਿਵੇਂ ਆਪਣਾ ਐਕਸਲ ਹੈਗਾ ਜੀ ਐਕਸਲ ਇਹਦਾ ਪੂਰਾ ਹੈਵੀ ਡਿਊਟੀ 'ਚ ਹੈਗਾ ਜੀ 85 MM ਹੁੰਦਾ ਮਤਲਬ ਟੁੱਟਣ ਟੱਟਣ ਦੀ ਇਹਦਾ ਕੋਈ ਹੈ ਨੀਗਾ ਠੀਕ ਹੈ ਬਾਈ ਪੂਰਾ ਹੈਵੀ ਡਿਊਟੀ ਅਤੇ ਪਲਾਓ ਦੇ ਵਿੱਚ ਆਪਾਂ ਦੇਖੀਏ ਵੀ ਵੱਡੀ ਦਿੱਕਤ ਹੁੰਦੀ ਹੈ ਟਰੈਕਟਰ ਨੂੰ ਇੱਕ ਪਾਸੇ ਤੋਂ ਖਿੱਚਦਾ ਹੁੰਦਾ ਇੱਕ ਪਾਸੇ ਤੋਂ ਹਾਂਜੀ ਇੱਕ ਪਾਸੇ ਖਿੱਚਦਾ ਉਹਦੇ ਵਾਸਤੇ ਆਪਾਂ ਐਡਜਸਟੇਬਲ ਰੋਡ ਦਿੱਤੀ ਹੈ ਠੀਕ ਹੈ ਐਡਜਸਟ ਆਪਾਂ ਮਤਲਬ ਵੀ ਜਿਹੜਾ ਇੱਕ ਪਾਸੇ ਨੂੰ ਖਿੱਚਦਾ ਐਡਜਸਟ ਕਰ ਸਕਦੇ ਹਾਂ ਹਾਂਜੀ ਆਪਾਂ ਇਹਨੂੰ ਜਿੱਥੇ ਮਰਜ਼ੀ ਐਡਜਸਟ ਕਰ ਸਕਦੇ ਹਾਂ ਠੀਕ ਹੈ ਹਾਂਜੀ ਇਹ ਜਿਵੇਂ ਡਰਾਈਵਰ ਇਕੱਲਾ ਹੈਗਾ ਤਾਂ ਵੀ ਉਹ ਕਰ ਸਕਦਾ ਇਕੱਲਾ ਕੋਈ ਦਿੱਕਤ ਹੈ ਨਹੀਂ ਕੋਈ ਦਿੱਕਤ ਬਿਲਕੁਲ ਸੌਖਾ ਹੈ ਜੀ ਚਾਬੀ ਵਗੈਰਾ ਨਾਲ ਹੀ ਹੁੰਦੀ ਹੈ ਹਾਂਜੀ ਚਾਬੀ ਚੁੱਬੀ ਨਾਲ ਹੈਗੀ ਜੀ ਅਟੈਚਮੈਂਟ ਅਤੇ ਬਾਕੀ ਜਿਹੜਾ ਆਪਣੇ ਟੌਪ ਲਿੰਕਾਂ ਵਗੈਰਾ ਆ ਜਾਂਦੇ ਟੌਪ ਲਿੰਕਾਂ ਜਿਵੇਂ ਆਪਾਂ 3-3 points ਦਿੱਤੇ ਹੋਏ ਆ ਜੀ ਜੀ ਜਿਵੇਂ ਟਰੈਕਟਰ ਦੇ ਟਾਇਰ ਦੇ ਹਿਸਾਬ ਨਾਲ 14-16-18 ਉਸ ਨਾਲ ਆਪਾਂ ਐਡਜਸਟ ਕਰ ਸਕਦੇ ਹਾਂ ਜੀ ਠੀਕ ਕਰ ਸਕਦੇ ਆਪਾਂ ਇਹਨਾਂ ਦੀ ਗੱਲ ਕਰੀਏ ਜੀ ਹਾਂਜੀ ਪੂਰਾ ਹੈਵੀ ਡਿਊਟੀ 'ਚ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਜੀ ਅਤੇ ਆਪਣਾ ਇਹ ਆਪਾਂ ਜੋੜ ਦਿੱਤਾ ਹੋਇਆ ਜੀ ਅੱਛਾ ਇਹ ਜੋੜ ਕਾਹਦੇ ਵਾਸਤੇ ਦਿੱਤਾ ਹੋਇਆ ਜੀ ਇਹ ਜੋੜ ਦਿੱਤਾ ਹੋਇਆ ਜੀ ਜਿਵੇਂ ਟਰੈਕਟਰ ਆਪਣੇ ਕੋਲ ਛੋਟਾ ਵੀ ਹੁੰਦਾ 45 PS ਦੇ ਲਗਭਗ ਹੋ ਜਾਂਦਾ ਜੀ ਤਾਂ ਆਪਾਂ ਨੂੰ 2 Bottom ਕਰਕੇ ਚਲਾ ਸਕਦੇ ਠੀਕ ਹੈ ਮਤਲਬ ਆਪਾਂ ਉਹਦੇ ਵਾਸਤੇ ਵੱਧ HP ਦੀ ਜ਼ਰੂਰਤ ਪੈਂਦੀ ਹੈ ਹਾਂਜੀ ਹਾਂਜੀ ਤਾਂ ਕਰਕੇ ਫਿਰ ਆਪਾਂ 2 ਕਰ ਸਕਦੇ ਹਾਂ ਹਾਂਜੀ ਅੜੇ ਲਾ ਸਕਦੇ ਹਾਂ ਉਹ ਆਪਾਂ ਜਿਵੇਂ ਆਪਣੇ ਕੋਲ 55-60 ਦੇ ਕਰੀਬ ਹੈਗਾ ਟਰੈਕਟਰ ਵਧੀਆ ਤਾਂ ਉਹ 3 Bottom ਵੀ ਆਰਾਮ ਨਾਲ ਚਲਾ ਸਕਦੇ ਠੀਕ ਹੈ ਤੇ ਇਹਦੀ ਅਟੈਚਮੈਂਟ ਹੋ ਜਾਂਦੀ ਹਾਂਜੀ ਇਹਦੀ ਅਟੈਚਮੈਂਟ ਵਾਪਸ ਹੋ ਜਾਂਦੀ ਹੈ ਠੀਕ ਹੈ ਵੀਰ ਜੀ ਤੇ ਬਾਕੀ ਇੱਕ ਮੈਨੂੰ ਪਿੱਛੇ ਤਾਂ ਹੀ ਦੱਸਿਓ ਜਿਹੜਾ ਤੁਸੀਂ ਇਹ ਇੱਕ ਆਪਾਂ ਹੋਰ ਵੀ ਜੋੜ ਸਕਦੇ ਇਹਦੇ ਨਾਲ ਹਾਂਜੀ ਇੱਕ ਹੋਰ ਵੀ ਜੋੜ ਸਕਦੇ ਹਾਂ ਅੱਛਾ ਬਾਕੀ HP ਦੇ ਹਿਸਾਬ ਨਾਲ ਟਰੈਕਟਰ ਦੀ HP ਸਰ ਟਰੈਕਟਰ ਦੀ HP ਠੀਕ ਹੈ ਤੇ ਬਾਕੀ ਆ ਟਾਇਰ ਬਾਰੇ ਦੱਸ ਰਹੇ ਸੀ ਬਾਈ ਜੀ ਜਿਵੇਂ ਟਾਇਰ ਹੈਗਾ ਜੀ ਟਾਇਰ ਦਾ ਫਾਇਦਾ ਇਹ ਹੁੰਦਾ ਵੀ ਜਿਵੇਂ ਪਲਾਓ ਦਾ ਭਾਰ ਚੱਲਦੇ ਵੀਰੇ ਟਾਇਰ ਤੇ ਆ ਜਾਂਦਾ ਜੀ ਤਾਂ ਮਤਲਬ ਟਰੈਕਟਰ ਨੂੰ ਬਹੁਤ ਸਹਾਰਾ ਮਿਲ ਜਾਂਦਾ ਤੇ ਫਿਰ ਟਰੈਕਟਰ ਦੀ ਮਤਲਬ ਜ਼ੋਰ ਵੀ ਘੱਟ ਲੱਗਦਾ ਠੀਕ ਹੈ ਤੇ ਤੇਲ ਦੀ ਖਪਤ ਵੀ ਘੱਟ ਹੁੰਦੀ ਹੈ ਠੀਕ ਹੈ ਜੀ ਇੱਕ ਤਰ੍ਹਾਂ ਦਾ ਸਹਾਰਾ ਦਿੱਤਾ ਹੋਇਆ ਹਾਂਜੀ ਸਹਾਰਾ ਜਿਵੇਂ ਆ ਰਿਵਰਸ ਘੁੰਮੂਗਾ ਇਹ ਟਾਇਰ ਦੂਜੇ ਪਾਸੇ ਆ ਜਾਊਗਾ ਦੂਸਰੇ ਪਾਸੇ ਉਧਰਲੀ ਸਾਈਡ ਲੱਗ ਜਾਊਗਾ ਹਾਂਜੀ ਹਾਂਜੀ ਠੀਕ ਹੈ ਤੇ ਆਪਾਂ ਜਿਵੇਂ ਆ ਹਲ ਦੀ ਗੱਲ ਕਰੀਏ ਜੀ ਇਹਨੂੰ ਆਪਾਂ ਐਡਜਸਟ ਕਰ ਸਕਦੇ ਹਾਂ ਜੀ ਅੱਛਾ ਜੀ ਬੋਲਟ ਦਿੱਤੇ ਹੋਏ ਜੀ ਆਪਾਂ ਇਹਨੂੰ ਉਕੜੂ ਤਿਲਕੂ ਕਰਨਾ ਉਸ ਹਿਸਾਬ ਨਾਲ ਆਪਾਂ ਨੂੰ ਕਰ ਸਕਦੇ ਹਾਂ ਡੰਗਾਈ ਦੇ ਹਿਸਾਬ ਨਾਲ ਵੀ ਫੇਰ ਆਪਾਂ ਇੱਕ ਹਲ ਵੱਧ ਲਾਉਣਾ ਤਾਂ ਇਹਦੇ ਨਾਲ ਐਡਜਸਟ ਕਰ ਸਕਦੇ ਹਾਂ ਹਾਂਜੀ ਹਾਂਜੀ ਠੀਕ ਹੈ ਵੀਰ ਜੀ ਤੇ ਆਪਾਂ ਫਿਊਜ਼ ਬੋਲਟ ਵੀ ਦਿੱਤਾ ਹੋਇਆ ਜੀ ਠੀਕ ਹੈ ਵੀ ਇਹ ਕਿ ਪੱਕਾ ਨਹੀਂ ਕੀਤਾ ਹਲ ਵੀ ਇਹ ਬੋਲਟ ਦਿੱਤਾ ਆਪਾਂ ਠੀਕ ਹੈ 2 Bolt ਦੇ ਦੇ ਲੈਣਾ ਹਾਂ ਵੀ ਜਿਵੇਂ ਆ ਤਾਂ ਮੇਨ ਬੋਲਟ ਹੈਗਾ ਇਹ ਫਿਊਜ਼ ਬੋਲਟ ਹੈਗਾ ਠੀਕ ਹੈ ਜੀ ਵੀ ਇਹਦਾ ਫਾਇਦਾ ਇਹ ਹੈ ਵੀ ਕਈ ਵਾਰੀ ਹਲ ਅੜ ਜਾਂਦਾ ਜੜ ਆ ਜਾਂਦੀ ਹੈ ਪੱਥਰ ਆ ਜਾਂਦਾ ਉਸ ਹਿਸਾਬ ਨਾਲ ਤਾਂ ਇਹ ਬੋਲਟ ਟੁੱਟ ਜਾਂਦਾ ਅੱਛਾ ਇਹ ਟੁੱਟ ਜਾਂਦਾ ਹੈ ਮਤਲਬ ਵੀ ਆਪਣਾ ਹਲ ਹੁਲ ਨਹੀਂ ਪੈਂਦਾ ਹਾਂਜੀ ਹਲ ਦਾ ਕੋਈ ਨੁਕਸਾਨ ਨਹੀਂ ਹੁੰਦਾ ਆਪਣੇ ਤਣੇ ਆ ਜਾਂਦੇ ਜਾਂ ਤਾਂ ਵਾਹਣ ਦੇ ਵਿੱਚ ਤਣੇ ਆਉਂਦੇ ਆ ਹਾਂਜੀ ਹਾਂਜੀ ਤੇ ਮੰਨ ਲਓ ਇਹ ਵਿੱਚ ਅੜ ਗਿਆ ਤਾਂ ਬੋਲਟ ਟੁੱਟ ਜੂਗਾ ਮਤਲਬ ਕਿ ਹਲ ਨਹੀਂ ਪੈਂਦਾ ਕੋਈ ਨੁਕਸਾਨ ਨਹੀਂ ਹੁੰਦਾ ਨਹੀਂ ਹੁੰਦਾ ਜੀ ਠੀਕ ਹੈ ਹਾਂਜੀ ਤੇ ਆਪਾਂ ਗੱਲ ਕਰੀਏ ਤੇ ਦੂਸਰੇ ਪਾਸੇ ਦੀ ਹਾਂਜੀ ਦੂਜੇ ਪਾਸੇ ਜੀ ਆਪਾਂ ਪਹਿਲਾਂ ਤਾਂ ਇਹ ਬੋਲਟ ਦਿੱਤਾ ਹੋਇਆ ਐਡਜਸਟੇਬਲ ਜੀ ਇਹ ਜਿਵੇਂ ਰਿਵਰਸ ਕਰਦੇ ਹੁੰਦੇ ਆਪਾਂ ਇਹਦੇ ਵਿੱਚ ਵੀ ਆਪਾਂ ਕਿੰਨਾ ਕਰਨਾ ਹੈ ਘੱਟ ਕਰਨਾ ਵੱਧ ਕਰਨਾ ਉਹ ਬੋਲਟ ਦੇ ਨਾਲ ਆਪਾਂ ਕਰ ਸਕਦੇ ਹਾਂ ਠੀਕ ਹੈ ਅਤੇ ਸਿਲੰਡਰ ਲੱਗਦਾ ਸਿਲੰਡਰ ਲੱਗਦਾ ਜਿਹੜਾ ਹਾਂਜੀ ਉਹ ਆਪਾਂ ਲੱਗ ਜੀ ਅਤੇ ਆਪਾਂ ਗੱਲ ਕਰੀਏ ਮਲਟ ਬੋਲਟ ਦੀ ਜੀ ਇਹ ਵੀ ਜਿਵੇਂ ਆਪਾਂ ਇਹਦੀ ਡਿਜ਼ਾਈਨਿੰਗ ਇਸ ਹਿਸਾਬ ਨਾਲ ਕੀਤੀ ਹੋਈ ਹੈ ਵੀ ਮਿੱਟੀ ਨੂੰ ਪੂਰੀ ਤਰ੍ਹਾਂ ਪਲਟਾ ਦਿੰਦਾ ਜੀ ਹਾਂਜੀ ਅਤੇ ਇਹਨੂੰ ਆਪਾਂ ਐਡਜਸਟ ਕਰ ਸਕਦੇ ਹਾਂ ਪਿੱਛੇ ਰੋਡ ਦਿੱਤੀ ਹੋਈ ਹੈ ਇਹਦੀ ਠੀਕ ਹੈ ਜੀ ਹਾਂ ਰੋਡ ਦੇ ਨਾਲ ਆਪਾਂ ਘੱਟ ਵੱਧ ਕਰਨਾ ਹੈ ਉਸ ਹਿਸਾਬ ਨਾਲ ਆਪਾਂ ਕਰ ਸਕਦੇ ਹਾਂ ਠੀਕ ਹੈ ਬਾਈ ਜੀ ਜਿਵੇਂ ਆ ਫਰੰਟ ਦੇ ਆ ਲੱਗੇ ਹੋਏ ਆ ਫਾਲੇ ਲੱਗੇ ਹੋਏ ਆ ਇਹ ਫਾਲੇ ਆਪਣੇ ਜੀ ਬੋਰ ਸਟੀਲ ਦੇ ਵਿੱਚ ਹੈ ਜੀ ਠੀਕ ਹੈ ਇਹਨਾਂ ਦੀ ਫਿਰ ਕਸਾਈ ਬਹੁਤ ਘੱਟ ਜਾਂਦੀ ਹੋਊ ਹਾਂ ਇਹਨਾਂ ਵੀ ਕਸਾਈ ਬਹੁਤ ਘੱਟ ਆ ਫਾਲੇ ਨਾਲ ਇਹਨਾਂ ਦਾ ਫਾਇਦਾ ਹੀ ਹੈ ਤੇ ਬਾਕੀ ਜਿਹੜਾ ਤੁਸੀਂ ਇਹ ਦਿੱਤਾ ਹੋਇਆ ਇਹ ਸਕੈਪਰ ਹੈ ਜੀ ਸਕੈਪਰ ਠੀਕ ਹੈ ਸਕੈਪਰ ਜਿਵੇਂ ਪਰਾਲੀ ਨੂੰ ਪੂਰੀ ਤਰ੍ਹਾਂ ਨੱਪ ਦਿੰਦਾ ਹੈ ਜੀ ਹਾਂਜੀ ਵੀ ਬਾਹਰ ਨਹੀਂ ਆਉਣ ਦਿੰਦਾ ਪੁੱਠੀ ਘੁਮਾ ਕੇ ਥੱਲੇ ਮਿੱਟੀ 'ਚ ਨੱਪ ਦਿੰਦਾ ਹੈ ਠੀਕ ਹੈ ਜਦੋਂ ਵੀ ਆਪਣੀ ਪਰਾਲੀ ਸਹੀ ਤਰ੍ਹਾਂ ਮਿੱਟੀ 'ਚ ਨੱਪ ਜਾਊਗੀ ਹਾਂਜੀ ਹਾਂਜੀ ਤੇ ਜਿਵੇਂ ਆ ਸਬਸਿਡੀ ਤੇ ਵੀ ਹੈਗਾ ਜੀ ਆਪਣਾ ਜੀ ਵੀ ਪੰਜਾਬ ਤੇ ਹਰਿਆਣਾ ਦੇ ਆਪਣੇ ਜਿਹੜੇ ਕਿਸਾਨ ਹੈਗੇ ਉਹਨੂੰ ਸਬਸਿਡੀ ਤੇ ਵੀ ਲੈ ਸਕਦੇ ਆ ਜੀ ਵੀਰੋ ਬਾਈ ਜੀ ਕਹਿ ਰਹੇ ਵੀ ਆਪਣਾ ਪੰਜਾਬ
एम बी प्लाउ कुछ सारे अपने अपने इंप्लीमेंट ते जां एम बी प्लाउ ते एम बी प्लाउ ते जी मेरा कहना हुण मेन 80% तो 50 तो 80 गुना दे रहे 80 तक ठीक है जी ओदे च अपना एम बी प्लाउ पास है जी जी ते बाकी नंबर है जेडे की स्क्रीन ते भी चल रहे है तुसी बाईयां नाल कांटेक्ट कर सकदे हो ते जानकारी लै सकदे हो ते बाकी अपने होर की खासियत आ जी ਹੋਰ ਖਾਸੀਅਤ ਜਿਵੇਂ ਜੀ ਪਿੱਛੇ ਦਾ ਸਕੈਪਰ ਹੈ ਜੀ ਆਪਣਾ ਐਡਜਸਟ ਕਰ ਸਕਦੇ ਇਹਨੂੰ ਹਾਂਜੀ ਇਹਨੂੰ ਵੀ ਹਰ ਚੀਜ਼ ਐਡਜਸਟ ਕਰ ਸਕਦੇ ਹੋ ਪਹਿਲੇ ਵਿੱਚ ਵੀ ਟੋਟਲੀ ਐਡਜਸਟੇਬਲ ਦਿੱਤਾ ਹੋਇਆ ਆਪਾਂ ਜੀ ਇਹਦਾ ਫਾਇਦਾ ਇਹ ਮਿੱਟੀ ਨੂੰ ਦੂਰ ਸੱਟਦਾ ਜਿਹੜੀ ਖਾਲੀ ਬੰਦੀ ਆ ਉਹਦੇ ਚ ਨਹੀਂ ਪੈਂਦਾ ਮਤਲਬ ਜਿਹੜਾ ਆਪਣਾ ਹਾਂਜੀ ਹਾਂਜੀ ਇਹ ਦੂਰ ਸੱਟਦਾ ਤੇ ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਨੂੰ ਇਸ ਜਾਣਕਾਰੀ ਦੇਣ ਲਈ ਤੇ ਦੋਸਤੋ ਆਪਾਂ ਹੁਣ ਜਿਹੜਾ ਕਿ ਫਿਊਲ ਸ਼ਕਤੀ ਦਾ ਹੈਗਾ ਸੁਪਰ ਸੀਡਰ ਆ ਉਹਦਾ ਵੀ ਬਾਈ ਤੋਂ ਆਪਾਂ ਜਾਣਕਾਰੀ ਲਵਾਂਗੇ ਤੇ ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਮਿਲ ਜੂਗਾ अपनी जानकारी ते वीडियो नूं वध तों वध शेयर कर दिओ ते चैनल नूं जरूर सबसक्राइब कर लिओ फिर मिलदे हां अगली वीडियो दे विच।